ਪੰਜਾਬ ਦੇ 3 ਕਰੋੜ ਲੋਕਾਂ ਤੱਕ ਸਿਹਤ ਸੇਵਾਵਾਂ ਪਹੁੰਚਾਉਣ ਦੀ ਔਰ ਉਸ ਦਿਸ਼ਾ ਵੱਲ ਸਾਰਿਆਂ ਨੂੰ ਨਾਲ ਲੈ ਕੇ ਕਦਮ ਚੁੱਕ ਰਹੇ ਆ ਜੋ ਲੋੜਾਂ ਨੇ ਜੋ ਜ਼ਰੂਰਤਾਂ ਨੇ ਜੋ ਸਟੇਕ ਹੋਲਡਰਸ ਨੇ ਸਾਡੇ ਡਾਕਟਰ ਸਾਹਿਬਾਨ ਨੇ ਮੈਡੀਕਲ ਐਕਸਪਰਟਸ ਨੇ ਉਹਨਾਂ ਨਾਲ ਸਲਾਹ ਕਰਕੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਬਹੁਤ ਜਲਦੀ ਪੰਜਾਬ ਸਰਕਾਰ ਪੂਰੀਆਂ ਕਰੂਗੀ ਰਿਕਰੂਟਮੈਂਟ ਕਰੂਗੀ ਬਹੁਤ ਜਲਦੀ ਤੁਸੀਂ ਇੱਕ ਬਦਲਾਅ ਦੇਖੋਗੇ ਕੈਥ ਲੈਬ ਬਹੁਤ ਜਲਦੀ ਸ਼ੁਰੂ ਹੋਈ ਹੋਈ ਹੈ ਜਿਹੜੀ ਉਹਨੂੰ ਹੋਰ ਅਪਗ੍ਰੇਡ ਕਰਾਂਗੇ ਸਾਡੇ ਡਾਕਟਰ ਸਾਹਿਬਾਨ ਹੈ ਫੈਕਲਟੀ ਹੈ ਉਹ ਸਾਡੇ ਬਹੁਤ ਸਾਰੇ ਫੋਨ ਆ ਰਹੇ ਨੇ ਉਹ ਕੰਮ ਕਰਨ ਨੂੰ ਤਿਆਰ ਹੈ ਪਰ ਉਹਨਾਂ ਨੂੰ ਮਾਹੌਲ ਨਹੀਂ ਸੀ ਮਿਲ ਰਿਹਾ ਅਸੀਂ ਅਜਿਹਾ ਐਟਮੋਸਫੀਅਰ ਦੇਵਾਂਗੇ ਤਾਂ ਜੋ ਸਾਰੇ ਡਾਕਟਰ ਬਿਨਾਂ ਕਿਸੇ ਭੈ ਦੇ ਵਧੀਆ ਕੰਮ ਕਰ ਸਕਣ ਅਮਿਤ ਸ਼ਾਹ ਜੀ ਵੱਲੋਂ ਇੱਕ ਹੁਣ ਚੰਡੀਗੜ੍ਹ ਨੂੰ ਜਿਹੜਾ ਹੈਗਾ ਜਿਹੜੇ ਅਧਿਕਾਰੀਆਂ ਨੂੰ ਆਪਣੇ ਜਿਹੜਾ ਦੀਨ ਨਿਆਂ ਦੀ ਗੱਲ ਕਰ ਰਹੇ ਉਹਦੇ ਵਿੱਚ ਆਮ ਆਦਮੀ ਪਾਰਟੀ ਦਾ ਕੀ ਸਟੈਂਡ ਕੀ ਹੈ ਬੜਾ ਮੰਦਭਾਗ ਹੈ ਜੀ ਇਹ ਬਿਲਕੁਲ ਗਲਤ ਸਟੈਪ ਹੈ ਆਮ ਆਦਮੀ ਪਾਰਟੀ ਇਸ ਦਾ ਵਿਰੋਧ ਕਰਦੀ ਹੈ ਕਿਉਂਕਿ ਇਹਦੇ ਰਾਜ ਵਿਰੋਧੀ ਪਾਰਟੀ ਦੀ ਭਾਈ ਰਹਿ ਚੁੱਕੀ ਹੈ ਮੈਡੀਕਲ ਦੀ ਖਾਸ ਕਰਕੇ ਪੰਜਾਬ ਸਰਕਾਰ ਵੱਲੋਂ ਕੀ ਭਾਈ ਜਾਰੀ ਕੀਤੀ ਜਾਵੇ ਕੋਈ ਗੱਲਬਾਤ ਕੱਲਾ ਪੰਜਾਬ ਸਰਕਾਰ ਕੁਝ ਨਹੀਂ ਕਰ ਸਕਦੀ ਜਿੰਨਾ ਵੀ ਅਸੀਂ ਕਰ ਸਕਦੇ ਹੋਏ ਉਹਨਾਂ ਦੀ ਐਡਜਸਟਮੈਂਟ ਲਈ ਅਸੀਂ ਕਰਾਂਗੇ ਸੈਂਟਰ ਗਵਰਨਮੈਂਟ ਨੂੰ ਸਰਕਾਰੀ ਡਾਕਟਰ ਪ੍ਰਾਈਵੇਟ ਜਿਹੜੀ ਬਹੁਤ ਸਾਰਾ ਜ਼ਿਆਦਾ ਇੱਥੇ ਨਿੱਜੀ ਪ੍ਰੈਕਟਿਸ ਅਲਾਊਡ ਨਹੀਂ ਹੋਏਗੀ ਜੇ ਜਿਹਨੇ ਜੌਬ ਕਰਨੀ ਹੈ ਤਾਂ ਉਹ ਜੌਬ ਹੀ ਕਰੇਗਾ ਔਰ ਪ੍ਰੈਕਟਿਸ ਕਰਨੀ ਹੈ ਤਾਂ ਪ੍ਰੈਕਟਿਸ ਆਪਾਂ ਥੋੜਾ ਪੋਜ਼ਿਟਿਵ ਨੋਟ ਨਾਲ ਗੱਲ ਸ਼ੁਰੂ ਕਰੀਏ ਆਪਾਂ ਇੱਕ ਸਿਹਤ ਸੇਵਾਵਾਂ ਨੂੰ ਲਾਈਨ ਤੇ ਲੈ ਕੇ ਆਉਣਾ ਨਾ ਕਿ ਆਪਾਂ ਕਿਸੇ ਨੂੰ ਕੱਲੀ ਸਜ਼ਾ ਦੀ ਗੱਲ ਨਾ ਕਰੀਏ ਡਾਕਟਰ ਇੱਕ ਬੜੀ ਪੜ੍ਹੀ ਲਿਖੀ ਤੇ ਡੈਲੀਗੇਟ ਜਮਾਤ ਹੈ ਉਹ ਲੋਕਾਂ ਦੀ ਸੇਵਾ ਕਰਨੀ ਚਾਹੁੰਦੀ ਹੈ ਪਰ ਪਹਿਲਾਂ ਉਹ ਮਾਹੌਲ ਨਹੀਂ ਸੀ ਉਸ ਤਰ੍ਹਾਂ ਦਾ ਉਹ ਤਾਂ ਕਰਕੇ ਇਸ ਤਰ੍ਹਾਂ ਦਾ ਉਹਨਾਂ ਨੂੰ ਉੱਪਰ ਪੈਸੇ ਦੇਣੇ ਪੈਂਦੇ ਕੋਈ ਸਿਵਲ ਸਰਜਨ ਨੂੰ ਡਾਇਰੈਕਟਰ ਨੂੰ ਮੰਤਰੀ ਨੂੰ ਪਰ ਉਹ ਸਾਰਾ ਕੁਝ ਮੇਰਾ ਨਾਮ ਸਾਵਨਦੀਪ ਕੌਰ ਹੈ ਐਂਡ ਮੈਂ 5th ਈਅਰ ਦੀ ਮੈਡੀਕਲ ਸਟੂਡੈਂਟ ਹਾਂ ਖਾਰਕਿਵ ਨੈਸ਼ਨਲ ਮੈਡੀਕਲ ਯੂਨੀਵਰਸਿਟੀ ਦੀ ਖਾਰਕਿਵ ਯੂਕੇ ਐਂਡ ਅੱਜ ਅਸੀਂ ਸਾਡੇ ਆਨਰੇਬਲ ਮਿਸਟਰ ਹੈਲਥ ਮਿਨਿਸਟਰ ਵਿਜੇ ਸਿੰਗਲਾ ਜੀ ਨੂੰ ਮਿਲਣ ਆਏ ਸੀਗੇ ਤਾਂ ਕਿ ਜੋ ਸਾਡੇ ਸਟੱਡੀਜ਼ ਰਿਗਾਰਡਿੰਗ ਜੋ ਇਸ਼ੂਜ਼ ਚੱਲ ਰਹੇ ਆ ਐਂਡ ਜੋ ਵਾਰ ਸਿਚੁਏਸ਼ਨ ਕਰਕੇ ਸਾਡੀ ਪੜ੍ਹਾਈ 'ਤੇ ਇੰਪੈਕਟ ਪੈ ਰਿਹਾ ਬਹੁਤ ਜ਼ਿਆਦਾ ਉਸ ਰਿਗਾਰਡਿੰਗ ਉਹਨਾਂ ਨਾਲ ਗੱਲ ਕਰਨ ਆਏ ਸੀ ਅਸੀਂ ਲਗਭਗ 15 ਤੋਂ 20 ਬੱਚੇ ਸੀ ਪਟਿਆਲਾ ਡਿਸਟ੍ਰਿਕਟ ਦੇ ਵਿਦ ਪੇਰੈਂਟਸ ਜੋ ਅੱਜ ਉਹਨਾਂ ਨੂੰ ਮਿਲਣ ਆਏ ਹਾਂ ਸਾਡੀ ਇਹੀ ਅਪੀਲ ਆ ਕਿ ਜਾਂ ਤਾਂ ਸਾਨੂੰ ਟੈਂਪਰੇਰੀ ਇੱਥੇ ਅਕੋਮੋਡੇਟ ਕੀਤਾ ਜਾਵੇ ਸਾਨੂੰ ਕਿਉਂਕਿ ਅਸੀਂ ਦੇਖੋ ਮੈਡੀਕਲ ਫੀਲਡ 'ਚ ਅਸੀਂ ਡਾਕਟਰ ਬਣਨ ਲੱਗੇ ਹਾਂ ਅੱਗੇ ਜਾ ਕੇ ਸਾਡੇ ਲਈ ਪ੍ਰੈਕਟੀਕਲ ਨੌਲੇਜ ਬਹੁਤ ਇੰਪੋਰਟੈਂਟ ਹੈ ਇਸ ਲਈ ਚਾਹੇ ਸਾਨੂੰ ਇੱਥੇ ਗੌਰਮੈਂਟ ਕਾਲਜਿਸ ਪ੍ਰਾਈਵੇਟ ਕਾਲਜਿਸ ਜਿਸ 'ਚ ਵੀ ਮੈਡੀਕਲ ਕਾਲਜ ਹੈ ਸਾਨੂੰ ਅਕੋਮੋਡੇਟ ਕੀਤਾ ਜਾਵੇ ਤਾਂ ਕਿ ਅਸੀਂ ਪੜ੍ਹ ਸਕੀਏ ਆਪਣੀ ਜੋ ਪੜ੍ਹਾਈ ਉਹ ਕੰਟੀਨਿਊ ਕਰ ਸਕੀਏ ਕਿਉਂਕਿ ਬਿਨਾਂ ਉਸ ਤੋਂ ਸਾਡੀ ਪੜ੍ਹਾਈ ਦਾ ਕੋਈ ਫਾਇਦਾ ਨਹੀਂ ਹੋਣਾ ਸਾਡੇ 5 ਸਾਲ ਘਰਦਿਆਂ ਦੀ ਮਿਹਨਤ ਸਾਡੀ ਮਿਹਨਤ ਸਭ ਇਸ 'ਚ ਆਏਗੀ ਸੋ ਸਾਡੀ ਇਹੀ ਅਪੀਲ ਆ ਗੌਰਮੈਂਟ ਨੂੰ ਕਿ ਪਲੀਜ਼ ਜੋ ਸਾਡਾ ਇਹ ਪ੍ਰੋਬਲਮ ਆ ਜੋ ਸਾਡੀ ਇਸ਼ੂ ਹੈ ਇਸ 'ਤੇ ਜਲਦ ਤੋਂ ਜਲਦ ਐਕਸ਼ਨ ਲਓ ਪੰਜਾਬ ਦੇ ਜਿਹੜੇ ਮੈਡੀਕਲ ਸਟੂਡੈਂਟਸ ਨੇ ਪਹਿਲੇ ਤੋਂ 5ਵੇਂ ਸਾਲ ਤੱਕ ਦੇ ਅੱਜ ਅਸੀਂ ਇੱਥੇ ਹੋਨਰੇਬਲ ਡਾਕਟਰ ਵਿਜੇ ਸਿੰਗਲਾ ਜੀ ਨੂੰ ਮਿਲਣ ਆਏ ਸੀ ਇੱਕ ਸਾਨੂੰ ਅਕੋਮੋਡੇਟ ਕੀਤਾ ਜਾਵੇ ਇੱਥੇ ਦੇ ਕਾਲਜਸ ਦੇ ਵਿੱਚ ਵੀ ਅਤੇ ਸੈਂਟਰ ਗੌਰਮੈਂਟ NMC 'ਤੇ ਪ੍ਰੈਸ਼ਰ ਪਾਇਆ ਜਾਵੇ ਅਤੇ ਉਹ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਪੋਜ਼ੀਟਿਵਲੀ ਉਹਨਾਂ ਨੇ ਰਿਸਪੋਂਡ ਕੀਤਾ ਵੀ ਹਾਂਜੀ ਅਸੀਂ ਤੁਹਾਡੇ ਨਾਲ ਵੀ ਪੂਰਾ ਨਾਲ ਸਾਥ ਦੇਵਾਂਗੇ ਤੁਹਾਡੇ ਬੱਚਿਆਂ ਦੀ ਐਡਮਿਸ਼ਨ ਕਰਵਾਵਾਂਗੇ ਅਤੇ ਪੇਰੈਂਟਸ ਨੂੰ ਅਸ਼ੋਰ ਕੀਤਾ ਉਹਨਾਂ ਨੇ ਅਤੇ ਅਸੀਂ ਉਹਨਾਂ ਅੱਗੇ ਹੋਰ ਬੇਨਤੀ ਕਰਦੇ ਹਾਂ ਇਸ ਚੀਜ਼ ਬਾਰੇ ਵੀ ਇਹ ਇਸ ਦਾ ਹੱਲ ਜਲਦ ਤੋਂ ਜਲਦ ਕੀਤਾ ਜਾਵੇ ਬਿਕੋਜ਼ ਸਟੂਡੈਂਟਸ ਦਾ ਜਿਹੜਾ ਕੀਮਤੀ ਸਮਾਂ ਉਹ ਬਹੁਤ ਸਾਡੀ ਕਲੀਨਿਕਲ ਪ੍ਰੈਕਟਿਸ ਆ ਉਹ ਹੋਈ ਜਾਵੇ ਕਿਉਂਕਿ ਡਾਕਟਰ ਹੁੰਦਾ 40% ਬੰਦੇ ਨੂੰ ਥਿਊਰੀ ਆਉਣੀ ਚਾਹੀਦੀ ਹੈ ਅਤੇ 60% ਪ੍ਰੈਕਟੀਕਲ ਹੋਣਾ ਚਾਹੀਦਾ ਸਾਨੂੰ ਪ੍ਰੈਕਟੀਕਲ ਪਤਾ ਹੀ ਨਹੀਂ ਹੋਏਗਾ ਵੀ ਕੀ ਹੁੰਦਾ ਤਾਂ ਅਸੀਂ ਕਿਵੇਂ ਅਸੀਂ ਪੇਸ਼ੈਂਟ ਨੂੰ ਟ੍ਰੀਟ ਕਰ ਸਕਦੇ ਹਾਂ ਉਹੀ ਟ੍ਰੀਟ ਤਾਂ ਅਸੀਂ ਪਟਿਆਲਾ ਦੇ ਪੇਸ਼ੈਂਟਸ ਨੂੰ ਕਰਨਾ ਨਾ ਤਾਂ ਉਹੀ ਡਾਕਟਰ ਵਿਜੇ ਸਿੰਗਲ ਨੂੰ ਇਹ ਹੈ ਵੀ ਸਾਨੂੰ ਜਲਦ ਤੋਂ ਜਲਦ ਕਲੀਨਿਕਲ ਪ੍ਰੈਕਟਿਸ ਲਈ ਕਾਲਜ ਦੇ ਵਿੱਚ ਐਡਮਿਸ਼ਨ ਦਿੱਤੀ ਅਬ ਉਪਲਬਧ ਹੈ 1100 ਪਲੱਸ ਡਿਜੀਟਲ ਕੇਬਲ ਨੈਟਵਰਕ ਪਰ ਐਨ ਐਂਡਰੋਇਡ ਬੇਸਡ ਡੀਟੀਐਚ ਸਮਾਰਟ ਸੈਟਅਪ ਬਾਕਸ सभी OTT प्लेटफॉर्म 24 घंटे लाइव देखिए हमारे सोशल मीडिया पेजेस पर।